बीमारी है की है तो ये मुख्य लक्षण की? सब तो पहले मैं दसना चाहता कि बीमारी का नाम हैगा लंपी स्किन डिजीज़। जे असं इनू पंजाबी दे विच कहीए लंप गठा होंदियां हैगियां ते चमड़ी दियां गठां दी बीमारी असं इनू कह सकते हैं। ये तो सब तो पहला देखने विच आया कि पशु नू एक दो दिन बुखार होंदा हैगा, उहदे बाद दे विच उहदे शरीर दे उपर मोटे मोटे धफड़ पैने शुरू हो जाते हैं। ये देखने विच आया कि एक वायरल डिजीज़ हैगी है। ये वायरल डिजीज़ जिहड़ी हैगी आ इहदा फैलाव साडे इनसैक्ट जिहड़े मक्खी मच्छर ते चिचड़ जो साडे साइंटिस्टां ने अज तक सानूं दस्सिया हैगा उहदे नाल बीमारी फैलती हैगी आ, जिहड़ी कि एक पशु तो दूजे पशु तक ये जिहड़े इनसैक्ट इहनां नाल जा सकती है, जां फिर साडे पशु पालक जिहड़े पशुआं दी देखरेख करदे आ मेरे वीर उहनां थ्रू भी एक पशु तो दूजे पशु जा सकदे। तुसी देख रहे हो हुशियारपुर न्यूज़ ते मैं हाँ दिलबाग सिंह गोराया। सो अज हुशियारपुर न्यूज़ की टीम मुकेरियां खेत्र दे विच पहुंची है जिथे देखा जा रहा कि पशुओं दे विच एक जिहड़ी आ भयानक बीमारी चल रही है जो एक वड्डे पद्धर ते जिसका फैलाव जिहड़ा वो हो रहा। यह की बीमारी है, इसके मुख्य लक्षण की ने ते की इहदे उपाय ने, सानू की जिहड़ियां सावधानियां वो वरतनियां चाहीदियां ने, सारी गलबात करनी साडे नाल डॉक्टर चरणजीत सिंह जी वैटनरी डॉक्टर मौजूद ने, असीं उहनां नाल जिहड़ी गलबात आ करांगे। सर स्वागत है हुशियारपुर न्यूज़ चैनल। धन्यवाद ग्रैं साहब। सब तो पहला मैं हुशियारपुर न्यूज़ चैनल का बहुत धन्यवादी हाँ कि तुसी मैनू किसान वीरां दे रूबरू होने का मौका दिता। मैं बतौर सीनियर वैटनरी अफिसर तहसील मकेरियां काम कर रहा है। सर एक बीमारी देखने आ रहा कि पशुओं के एक बड़ी वड्डे पद्धर से बीमारी जी चल रही है जिद पशु के शरीर के उत्ते धफड़ पै जाते हैं तो होर भी कई तरह मुश्किलां जिहड़ियां पशु नूं आ रही ने। सर सब तो पहला दसो कि बीमारी है की है तो ये मुख्य लक्षण की ने? सब तो पहला मैं दसना चाहता कि बीमारी का नाम हैगा लंपी स्किन डिजीज़। जे असं इनू पंजाबी दे विच कहीए लंप गठा होंदियां हैगियां ते चमड़ी दियां गठां दी बीमारी असं इनू कह सकते हैं। बाकी जितों तक ये लक्षण हैगे आ ये तो सब तो पहला देखने विच आया कि पशु नू एक दो दिन बुखार होंदा हैगा, उहदे बाद दे विच उहदे शरीर दे उपर मोटे मोटे धफड़ पैने शुरू हो जाते हैं। वो धफड़ जिहड़े हैगे आ हफ्ता दस दिन तक रहिंदे हैगे, उहदे बाद च अपने आप घटने शुरू हो जाते। जित तक बीमारी का कारण की गल हैगी आ ये देखने विच आया कि एक वायरल डिजीज़ हैगी आ। ये वायरल डिजीज़ जिहड़ी हैगी आ इहदा फैलाव साडे इनसैक्ट जिहड़े मक्खी मच्छर ते चिचड़ जो साडे साइंटिस्टां ने अज तक सानूं दस्सिया हैगा उहदे नाल इह बीमारी फैलदी हैगी आ। जे मैं पंजाबी दूजे शब्दां विच कहां इह छूत दी बीमारी हैगी आ जिहड़ी कि एक पशु तो दूजे पशु तक ये जिहड़े इनसैक्ट इहनां नाल जा सकदी आ, जां फिर साडे पशु पालक जिहड़े पशुआं दी देखरेख करदे आ मेरे वीर उहनां थ्रू भी एक पशु तो दूजे पशु जा सकदे। सर जदों ये बीमारी आउंदी आ ते पशु किस तरह की हरकत करदा? जदों ये बीमारी आउंदी आ ते पशु थोड़ा सुस्त हो जाता हैगा ते उहदा बुखार जिहड़ा 103.4 ते जो असीं अपने फील्ड में देख रहे हां 4-5 तक भी टैंपरेचर जिहड़ा उह चला जाता हैगा, और दूजे जां तीजे दिन जिहड़ा हैगा उह धफड़ पैणे शुरू हो जांदे। पर पशु पालक नूं ये लगदा पशु पट्ठे घट खा रहा, उहनूं उसे वेले पता लगदा जदों उहदे शरीर ते धफड़ पैणे शुरू हो जांदे, फिर उहदे नोट्स विच आउंदा वी पशु नूं कोई प्रॉब्लम हैगी। इस करके ये उदों ही पशु पालक नूं पता लगता हैगा ते इहदा हुण फील्ड दे विच जिहड़ा हैगा आम सारे पशु पालक जिहड़े बड़े चिंतित हैगे आ, और साडा महकमा जिहड़ा हैगा सरकार दीआं हदायतां अनुसार पूरा पब्बां भार ये बीमारी जिहड़ी हैगी आ उहदी रोकथाम लई उपराले कर रहा हैगा। आखिरकार कई वारी देखण विच इस तरह आउंदा कि जिद्दां पशु बीमार आउंदा ते फार्मर नूं इहदा पता नहीं लगता ते कई वारी फार्मर दा जिहड़ा वड्डे पद्धर ते इस चीज़ नाल जिहड़ा नुकसान आउंदा आ ते की सावधानियां इस लई वरतनियां चाहीदियां? सब तो पहला तो मैं पशु पालक किसान वीरां नूं यही कहना चाहूँगा कि जो हालात चल रहे हैगे आ उहदे हिसाब दे नाल सानूं मच्छर मक्खी चिचड़ ये तीन चीज़ां तो जिहड़ा हैगा पशुआं नूं बचा के रखना चाहीदा हैगा। नंबर एक, जे सानूं पता लग जांदा साडे फार्म विच बीमारी आ गई आ ते सानूं यकदम जिहड़ा पशु हैगा जिहड़ा अफेक्टड आ उहनूं बाकी पशु तों अलग कर देना चाहीदा हैगा, और उहदे जिहड़े बर्तन हैगे पाणी वाले पट्ठिआं वाले जिन्ने भी बर्तन हैगे आ वह अलग कर देने चाहिए है, और नाल ही जिहड़ा पशु पालक उस पशु की सेवा कर रहा है असं यह भी हदायत करते कि वह दूजे जिहड़े तंदुरुस्त पशु उन्हां वाले पासे ना जाए ता कि जिहड़ी बीमारी आ
ਉਹਦੇ ਨਾਲ ਵੀ ਦੂਜੇ ਪਸ਼ੂਆਂ ਜਾ ਸਕਦੀ ਹੈਗੀ। ਅੱਗੇ ਤੋਂ ਅੱਗੇ ਬਿਮਾਰੀ ਜਿਹੜੀ ਹੈ ਇੱਕ ਐਨੀਮਲ ਤੋਂ ਦੂਜੇ ਐਨੀਮਲ, ਇੱਕ ਐਨੀਮਲ ਦੂਜੇ ਐਨੀਮਲ ਹੋ ਸਕਦੀ ਹੈ। ਔਰ ਉਸ ਤੋਂ ਬਚਾਅ ਦੀ ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈਗੀ ਆ, ਸਾਡੀ ਯੂਨੀਵਰਸਿਟੀ ਨੇ ਇੱਕ ਸਾਡੇ ਗੋਟ ਪੋਕਸ ਵੈਕਸੀਨ ਜਿਹੜੀ ਹੈਗੀ ਆ ਉਹ ਰਿਕਮੈਂਡ ਕੀਤੀ ਹੈਗੀ ਆ। ਗੋਟ ਪੋਕਸ ਜਿਹੜੀ ਜਿਸ ਤਰ੍ਹਾਂ ਕਿ ਦੱਸਿਆ ਜਾ ਰਿਹਾ ਕਿ ਬਿਮਾਰੀ ਆਉਣ ਤੋਂ ਘੱਟੋ 28 ਦਿਨ ਪਹਿਲਾਂ ਲੱਗ ਜਾਵੇ ਤਾਂ ਪਸ਼ੂ ਵਿੱਚ ਬਿਮਾਰੀ ਨਹੀਂ ਆਊਗੀ, ਜੇਕਰ ਲੱਗੀ ਹੋਵੇ, ਜੇ ਆਊਗੀ ਤਾਂ ਬਹੁਤ ਘੱਟ ਆਊਗੀ। ਇਸ ਕਰਕੇ ਅਸੀਂ ਇਹ ਕਹਿ ਰਹੇ ਹਾਂ ਕਿ ਜਿੱਥੇ ਵੀ ਬਿਮਾਰੀ ਨਹੀਂ ਆਈ ਉੱਥੇ ਗੋਟ ਪੋਕਸ ਜਿਹੜੀ ਹੈਗੀ ਆ ਵੈਕਸੀਨ ਜਿਹੜੀ ਆ ਉਹ ਪਸ਼ੂ ਪਾਲਕ ਆਪਣੇ ਲੈਵਲ 'ਤੇ ਉਹਦੀ ਖਰੀਦ ਕਰਕੇ ਤਾਂ ਮੇਰੇ ਸਟਾਫ ਜਿਹੜਾ ਸਾਡਾ ਸਟਾਫ ਵੈਟਨਰੀ ਸਟਾਫ ਆ, ਵੈਟਨਰੀ ਅਫੀਸਰ ਨੇ, ਪੈਰਾਵੈਟ ਸਟਾਫ ਆ, ਉਹਨਾਂ ਕੋਲ ਵੈਕਸੀਨ ਲਗਵਾ ਸਕਦੇ ਆ। ਔਰ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਤੰਗੀ ਜਾਂ ਪਰੇਸ਼ਾਨੀ ਆ ਰਹੀ ਆ ਉਹ ਮੇਰਾ ਫੋਨ ਹਰ ਵੇਲੇ ਚੱਲ ਰਿਹਾ, ਉੱਥੇ ਮੈਨੂੰ ਰਿੰਗ ਕਰ ਸਕਦੇ ਆ। ਔਰ ਮੈਂ ਆਪਣਾ ਸਟਾਫ ਉਸੇ ਵੇਲੇ ਜਿਹੜੀ ਟੀਮ ਅਸੀਂ ਗਠਿਤ ਕਰ ਚੁੱਕੇ ਹਾਂ ਮਕੇਰੀਆਂ ਦੇ ਵਿੱਚ ਉਹ ਟੀਮ ਅਸੀਂ ਭੇਜਾਂਗੇ। ਡਾਕਟਰ ਸਾਹਿਬ ਫੀਲਡ ਦੇ ਵਿੱਚ ਜਾਂਦੇ ਹੋ, ਹੁਣ ਤੱਕ ਕਿੰਨੇ ਕੇਸੇ ਤੁਹਾਨੂੰ ਇਸ ਤਰ੍ਹਾਂ ਦੇ ਜਿਹੜੇ ਆਏ? ਸਾਡੇ ਤਹਿਸੀਲ ਮਕੇਰੀਆਂ ਜਿੱਥੋਂ ਗੱਲ ਮੈਂ ਉੱਥੇ ਦੀ ਗੱਲ ਕਰਦਾ ਹੈਗਾ, ਕੱਲ੍ਹ ਤੱਕ ਸਾਡੇ ਕੋਲ 48 ਕੇਸ ਜਿਹੜੇ ਸੀਗੇ ਉਹ ਆ ਚੁੱਕੇ ਆ ਜਿਨ੍ਹਾਂ ਵਿੱਚ ਸਾਨੂੰ ਇਹ ਲੱਛਣ ਮਿਲੇ ਆ। ਔਰ 48 ਦੇ ਵਿੱਚੋਂ ਘੱਟੋ ਘੱਟ 15-16 ਜਿਹੜੇ ਪਸ਼ੂ ਰਿਕਵਰ ਵੀ ਕਰ ਚੁੱਕੇ ਆ, ਅਤੇ ਪਰਮਾਤਮਾ ਦੀ ਕਿਰਪਾ ਨਾਲ ਹਾਲੇ ਤੱਕ ਕੋਈ ਮੌਤ ਨਹੀਂ ਹੋਈ ਹੈਗੀ, ਨਾ ਹੀ ਅਸੀਂ ਹਾਲੇ ਤੱਕ ਕੋਈ ਨੋਟਿਸ ਕੀਤੀ ਹੈਗੀ। ਡਾਕਟਰ ਸਾਹਿਬ ਜੇਕਰ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਕਈਆਂ ਕਿਸਾਨਾਂ ਨੂੰ ਨਹੀਂ ਪਤਾ ਜਾਂ ਪਿੰਡਾਂ ਦੇ ਵਿੱਚ ਜਿਹੜੇ ਡਾਕਟਰ ਸਾਹਿਬਾਨ ਹੁੰਦੇ ਨਹੀਂ ਉਹਨਾਂ ਨੂੰ ਇੰਨੀ ਨੌਲੇਜ ਹੁੰਦੀ ਹੈਗੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਕਈ ਵਾਰੀ ਉਹ ਗਲਤ ਗਾਈਡ ਕਰ ਦਿੰਦੇ ਆ। ਇਹਦੇ ਬਾਰੇ ਮੈਂ ਗੁਰਾਇਆ ਸਾਹਿਬ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਬਹੁਤ ਸਾਰਾ ਸੋਸ਼ਲ ਮੀਡੀਆ ਦਾ ਅੱਜ ਕੱਲ੍ਹ ਜ਼ਮਾਨਾ ਹੈਗਾ, ਉਹਦੇ ਵਿੱਚ ਬਹੁਤ ਸਾਰੇ ਜਿਹੜੀਆਂ ਵੀਡੀਓਜ਼ ਆ ਰਹੀਆਂ ਹੈਗੀਆਂ, ਉਹਦੇ ਵਿੱਚ ਕੋਈ ਕਹਿ ਰਿਹਾ ਮੈਡੀਸਨ ਆਹ ਦਿਓ, ਕੋਈ ਕਹਿ ਰਿਹਾ ਆਹ ਦਿਓ, ਕੋਈ ਹੋਮਿਓਪੈਥੀ ਰਿਕਮੈਂਡ ਕਰ ਰਿਹਾ। ਮੈਂ ਕਿਸਾਨ ਵੀਰਾਂ ਨੂੰ ਅਤੇ ਪਸ਼ੂ ਪਾਲਕ ਜਿਹੜੇ ਆ ਤਾਂ ਜਾਂ ਮੇਰੇ ਡਾਕਟਰ ਪੈਰਾਵੈਟ ਸਟਾਫ ਆ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਰਿਕਮੈਂਡੇਸ਼ਨ ਸਾਨੂੰ ਯੂਨੀਵਰਸਿਟੀ ਵੱਲੋਂ ਹੋਈ ਆ ਸਾਨੂੰ ਉਹ ਹੀ ਦਵਾਈ ਵਰਤਣੀ ਚਾਹੀਦੀ ਹੈਗੀ ਆ। ਨੰਬਰ ਇੱਕ ਤਾਂ ਪਸ਼ੂ ਨੂੰ ਬੁਖਾਰ ਹੁੰਦਾ ਬੁਖਾਰ ਦੀ ਦਵਾਈ ਦਈਏ, ਨੰਬਰ 2 ਪਸ਼ੂ ਜਿਹੜਾ ਵੀਕਨੈਸ ਮਹਿਸੂਸ ਕਰਦਾ ਵੀਕਨੈਸ ਦੂਰ ਕਰੀਏ ਉਹਦੀ, ਨੰਬਰ 3 ਦੇ ਉੱਪਰ ਜਿੱਦਾਂ ਪਸ਼ੂ ਜਿਹੜਾ ਹੈਗਾ ਜੇ ਉਹਨੂੰ ਬਾਹਲੀ ਵੀਕਨੈਸ ਆ ਉਹਦੀ ਟੋਨਿਕ ਵਗੈਰਾ ਸਾਨੂੰ ਉਹ ਦੇਣੇ ਚਾਹੀਦੇ ਜਿਹੜੇ ਕਿ ਰਿਕਮੈਂਡਡ ਹੈਗੇ ਆ। ਕਿਸੇ ਕੰਪਨੀ ਨੂੰ ਇਸ ਵੇਲੇ ਸਾਨੂੰ ਐਕਸਪਲੋਰ ਨਹੀਂ ਕਰਨਾ ਚਾਹੀਦਾ, ਮੈਂ ਦੇਖਿਆ ਕੰਪਨੀ ਦਾ ਨਾਂ ਲੈ ਕੇ ਐਕਸਪਲੋਰ ਕੀਤਾ ਜਾ ਰਿਹਾ ਹੈਗਾ, ਉਹਦੇ ਵਿੱਚ ਸਾਡੇ ਜਿਹੜੇ ਅਨਟ੍ਰੇਨਡ ਡਾਕਟਰਸ ਹੈਗੇ ਫੀਲਡ ਵਿੱਚ ਕੰਮ ਕਰ ਰਹੇ ਆ ਉਹ ਆਪਣੇ ਸੋਸ਼ਲ ਮੀਡੀਆ 'ਤੇ ਵੀਡੀਓ ਬਣਾ ਕੇ ਪਾ ਰਹੇ ਤੁਸੀਂ ਆਹ ਮੈਡੀਸਨ ਆਹ ਦਿਓ। ਮੈਂ ਸਿਰਫ ਇੱਕੋ ਹੀ ਹਦਾਇਤ ਕਰੂੰਗਾ ਕਿ ਸਾਨੂੰ ਸਿਰਫ ਯੂਨੀਵਰਸਿਟੀ ਰਿਕਮੈਂਡੇਸ਼ਨ ਇਲਾਜ ਜਿਹੜਾ ਉਹ ਹੀ ਕਰਨਾ ਚਾਹੀਦਾ ਤਾਂ ਕਿ ਪਸ਼ੂ ਪਾਲਕ ਜਿਹੜੇ ਉਹਨਾਂ ਦਾ ਪਸ਼ੂਆਂ ਦੇ ਉੱਪਰ ਖਰਚਾ ਜ਼ਿਆਦਾ ਨਾ ਹੋਵੇ। ਪਸ਼ੂ ਪਾਲਕ ਪਹਿਲਾਂ ਹੀ ਬਹੁਤ ਗਰੀਬ ਆ, ਜੇ ਅਸੀਂ ਉਹਨਾਂ ਨੂੰ ਉਹ ਦਵਾਈ ਦਈਏ ਜਿਹੜੀ ਰਿਕਮੈਂਡ ਹੋਈ ਨਹੀਂ ਹੈਗੀ ਤਾਂ ਉਹਨਾਂ ਪਸ਼ੂ ਪਾਲਕਾਂ ਦਾ ਹੋਰ ਜ਼ਿਆਦਾ ਨੁਕਸਾਨ ਹੋਊਗਾ। ਮੈਂ ਇਹੀ ਪਸ਼ੂ ਪਾਲਕ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਡੇ ਜਿਹੜੇ ਵੈਟਨਰੀ ਅਫੀਸਰ ਨੇ ਜਾਂ ਪੈਰਾਵੈਟ ਸਟਾਫ ਆ ਗਵਰਨਮੈਂਟ ਦਾ ਹੈਗਾ ਔਥੋਰਾਈਜ਼ਡ, ਉਹਨਾਂ ਕੋਲੋਂ ਹੀ ਪੁੱਛ ਕੇ ਇਲਾਜ ਕਰਨ, ਆਮ ਜਨਤਾ ਮਗਰ ਲੱਗ ਕੇ ਵੀਡੀਓ ਮਗਰ ਸੋਸ਼ਲ ਮੀਡੀਆ ਦੀਆਂ ਹੋਰ ਵੀਡੀਓ ਦੇਖ ਕੇ ਆਪਣੇ ਇਲਾਜ ਆਪਣੇ ਪੱਧਰ 'ਤੇ ਨਾ ਕਰਨ। ਸਰ ਜਦੋਂ ਅਸੀਂ ਪਸ਼ੂ ਦਾ ਟ੍ਰੀਟਮੈਂਟ ਸ਼ੁਰੂ ਕਰਦੇ ਹਾਂ ਜਾਂ ਸਾਨੂੰ ਲੱਛਣ ਪਾਏ ਜਾਂਦੇ ਸਾਨੂੰ ਪਤਾ ਲੱਗ ਜਾਂਦਾ ਤਾਂ ਕਿੰਨੇ ਦਿਨ ਤੱਕ ਜਿਹੜਾ ਇਹ ਜਾਨਵਰ ਆ ਬਿਮਾਰ ਜਿਹੜਾ ਠੀਕ ਹੋਣ ਨੂੰ ਕਿੰਨੇ ਦਿਨ ਲੱਗ ਜਾਂਦੇ? ਦੇਖੋ ਜੋ ਸਾਨੂੰ ਪ੍ਰੈਕਟੀਕਲੀ ਅੱਜ ਤੱਕ ਪਤਾ ਹੈਗਾ ਜਾਂ ਸਾਡੇ ਜਿੰਨੇ ਵੀ ਪਹਿਲਾਂ ਕੇਸ ਹੋ ਚੁੱਕੇ ਆ ਉਹਦੇ ਹਿਸਾਬ ਨਾਲ ਤਾਂ ਅਸੀਂ ਇਹੀ ਕਹਾਂਗੇ ਵੀ ਪਸ਼ੂ ਜਿਹੜਾ ਹੈਗਾ 7 ਤੋਂ 10 ਦਿਨ ਵਿੱਚ ਰਿਕਵਰ ਹੋਣਾ ਸ਼ੁਰੂ ਹੋ ਜਾਂਦਾ ਹੈਗਾ। 7 ਦਿਨ ਤੱਕ ਪਸ਼ੂ ਦੇ ਉੱਪਰ ਜਿਹੜੀ ਬਿਮਾਰੀ ਆ ਇਹ ਜਿਹੜੀ ਆ ਆਪਣਾ ਕੰਮ ਕਰਦੀ ਆ। ਇੱਕ ਮੈਂ ਹੋਰ ਗੱਲ ਐਡ ਕਰਨੀ ਚਾਹੁੰਦਾ ਵੀ ਕਈ ਜਗ੍ਹਾ ਇੱਕ ਪਸ਼ੂ ਪਾਲਕ 5 ਜਾਂ 7 ਪਸ਼ੂ ਆ, ਦੁਧਾਰੂ ਪਸ਼ੂ ਆ, ਗਾਈਆਂ ਜਾਂ ਦੂਜੇ ਪਸ਼ੂ ਹੈਗੇ ਆ, ਇਹ ਉਹਨਾਂ ਦੇ ਵਿੱਚ 2 ਜਾਂ 3 ਨੂੰ ਹੁੰਦਾ ਹੈਗਾ, ਉਹ ਜਿਹੜੇ ਹੈਲਦੀ ਪਸ਼ੂ ਆ ਉਹਨਾਂ ਵਿੱਚ ਹੀ ਬਹੁਤਾ ਹੁੰਦਾ, ਜਿਹੜੇ ਕਮਜ਼ੋਰ ਪਸ਼ੂ ਹੈਗੇ ਆ ਉਹਨਾਂ ਵਿੱਚ ਵੀ ਹੋ ਸਕਦਾ, ਪਰ ਕਮਜ਼ੋਰ ਪਸ਼ੂ ਜਿਹੜੇ ਉਹ ਜ਼ਿਆਦਾ ਅਫੈਕਟਡ ਹੈਗੇ ਆ। ਇਸ ਲਈ ਇਹ ਕੋਈ ਹਾਰਡ ਫਾਸਟ ਰੂਲ ਨਹੀਂ ਹੈ ਵੀ ਕਿਹੜੇ ਪਸ਼ੂ ਨੂੰ ਹੋਈ ਕਿਹੜੇ ਨਹੀਂ ਹੋਈ ਹੈਗੀ, ਇਸ ਕਰਕੇ ਸਾਨੂੰ ਪਸ਼ੂਆਂ ਨੂੰ ਇਹ ਜਿਹੜੇ ਇਨਸੈਕਟ ਬਾਈਟ ਆ ਉਹਨਾਂ ਤੋਂ ਹੀ ਬਚਾਉਣਾ ਚਾਹੀਦਾ ਹੈ। ਜ਼ਿਆਦਾਤਰ ਇਹ ਜਿਹੜੀ ਬਿਮਾਰੀ ਆ ਗਾਵਾਂ ਵਿੱਚ ਹੀ ਵੇਖਣ ਨੂੰ ਮਿਲ ਰਹੀ ਹੈ? ਇਹ ਬਿਮਾਰੀ ਜ਼ਿਆਦਾਤਰ ਗਾਵਾਂ ਵਿੱਚ ਹੀ ਵੇਖਣ ਨੂੰ ਮਿਲ ਰਹੀ ਹੈ। ਸਾਡੇ ਕੋਲ ਜਿਹੜੇ ਅੱਜ ਤੱਕ 48 ਕੁ ਕੇਸ ਆ ਚੁੱਕੇ ਹੈਗੇ ਆ ਉਹਨਾਂ ਵਿੱਚ ਇੱਕ ਵੀ ਜਿਹੜਾ ਹੈਗਾ ਉਹ ਮਹਿਰੂ ਦਾ ਕੇਸ ਨਹੀਂ ਹਾਲ ਤੱਕ ਆਇਆ, ਸਿਰਫ ਗੋਕੇ ਦਾ ਕੇਸ ਹੀ ਆਇਆ ਹੋਇਆ। ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ, ਕੀ ਅਪੀਲ ਕਰਨੀ? ਮੈਂ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਡਰਨ ਦੀ ਲੋੜ ਨਹੀਂ ਇਸ ਬਿਮਾਰੀ ਤੋਂ, ਸਾਨੂੰ ਇਹਦਾ ਟੱਕਰਾ ਜਿਹੜਾ ਉਹ ਨਿਡਾਰ ਹੋ ਕੇ ਪਸ਼ੂ ਪਾਲਕ ਦੇ ਜਿਹੜੇ ਹੈਗੇ ਆ ਉਹ ਸਾਡੇ ਵੈਟਨਰੀ ਸਟਾਫ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਸੇਵਾ ਲੈਣ, ਅਤੇ ਜੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਆਉਂਦੀ ਆ ਮੇਰਾ ਨੰਬਰ ਹੈਗਾ ਬੀਂਗ ਸੀਨੀਅਰ ਵੈਟਨਰੀ ਅਫੀਸਰ, ਉਹਨਾਂ ਨੂੰ ਕੰਟੈਕਟ ਕਰਨ, ਵੈਟਨਰੀ ਅਫੀਸਰ ਨੂੰ ਕਰਨ, ਪੈਰਾਵੈਟ ਨੂੰ ਕਰਨ। ਡਰਨ ਦੀ ਕੋਈ ਲੋੜ ਨਹੀਂ ਹੈਗੀ, ਬਿਮਾਰੀ 7 ਦਿਨ ਬਾਅਦ ਆਪਣੇ ਆਪ ਹੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਇਹ ਸਨ ਡਾਕਟਰ ਚਰਨਜੀਤ ਸਿੰਘ ਜੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਅਤੇ ਜਿਨ੍ਹਾਂ ਨੇ ਦੱਸਿਆ ਕਿ ਜੇਕਰ ਪਸ਼ੂ ਦੇ ਵਿੱਚ ਕੋਈ ਅਜਿਹੇ ਲੱਛਣ ਪਾਏ ਜਾਂਦੇ ਹਨ ਤਾਂ ਉਸ ਤੋਂ ਡਰਨ ਦੀ ਜ਼ਰੂਰਤ ਨਹੀਂ ਫਾਰਮਰ ਨੂੰ, ਬਲਕਿ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਆ। ਪਰ ਜੇਕਰ ਇਹ ਲੱਛਣ
ਅਤੇ ਉਹਨਾਂ ਦੇ ਜੋ ਉਹਨਾਂ ਕੋਲੋਂ ਦੱਸੀ ਗਈ ਦਵਾਈ ਆ ਉਸ ਮੁਤਾਬਕ ਹੀ ਉਹ ਦਵਾਈ ਜਿਹੜੀ ਆ ਉਹਨੂੰ ਪਸ਼ੂ ਨੂੰ ਦੇਣੀ ਚਾਹੀਦੀ ਆ। ਮੁਕੇਰੀਆਂ ਤੋਂ ਕੈਮਰਾਮੈਨ ਰਵਿੰਦਰ ਸਿੰਘ ਖਾਲਸਾ ਨਾਲ ਦਿਲਬਾਗ ਸਿੰਘ ਗੁਰਾਇਆ। ਵੀ ਆਰ ਅ ਮਲਟੀਕਲਚਰਲ ਨੈਟਵਰਕ ਕਮਿਊਨਿਟੀ, ਵੀ ਗਰੂਮ ਕੰਪੀਟੈਂਟ ਗਲੋਬਲ ਸਿਟੀਜ਼ਨਸ ਟੂ ਅਫੈਕਟ ਪੋਜ਼ਿਟਿਵ ਚੇਂਜ ਅਰਾਊਂਡ ਦੇਮ।